अस्सलाम वालेकुम की हाल है ਤੁਹਾਡਾ ਸਾਰਿਆਂ ਦਾ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਤੇ ਹਾਲ ਵੇਖ ਹੀ ਰਹੇ ਹੋ ਤੁਸੀਂ। ਮੈਂ ਤੇ ਹਰ ਵਕਤ ਕੰਮਾਂ 'ਚ ਖੁੱਬੀ ਹੁੰਦੀ ਆ। ਇਹ ਮੈਂ ਗਾਈਆਂ ਤੇ ਪੱਠੇ ਕੱਪ ਕੇ ਲੈ ਕੇ ਜਾ ਰਹੀ ਹਾਂ ਤੇ ਘਰ ਜਾ ਕੇ ਤੁਹਾਨੂੰ ਬਾਕੀ ਵੀ ਰੂਟੀਨ ਸ਼ੇਅਰ ਕਰਦੀ ਹਾਂ। ਅੱਜ ਮੇਰੇ ਬੜੇ ਹੀ ਕੰਮ ਨੇ। ਗਾਈਆਂ ਦਾ ਪੱਠਾ ਕੱਪ ਕੇ ਤੇ ਫਿਰ ਉਹਨਾਂ ਨੂੰ ਪਾ ਕੇ ਤੇ ਫਿਰ ਜਾਣਾ ਮੈਂ ਪਾਣੀ ਲੈਣ। ਖੂਹ ਤੋਂ ਪਾਣੀ ਭਰ ਕੇ ਆਵਾਂਗੀ। ਇਹ ਮੈਂ ਰੱਖ ਦਿੱਤਾ ਹੈ ਪੱਠਾ, ਵਾਪਸ ਆ ਕੇ ਗਾਈਆਂ ਨੂੰ ਪਾ ਦਿਆਂਗੀ। ਪਹਿਲੇ ਮੈਂ ਜਾ ਰਹੀ ਹਾਂ ਪਾਣੀ ਭਰਨ। ਲੋ ਜੀ, ਮੈਂ ਪਾਣੀ ਦੇ ਘੜੇ ਭਰ ਕੇ ਲੈ ਆਈ ਹਾਂ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਇੱਕ ਚੀਜ਼, ਤੁਹਾਨੂੰ ਸ਼ੇਅਰ ਕਰਦੀ ਹਾਂ। ਲੇਕਿਨ ਪਹਿਲੇ ਮੈਂ ਝਾੜੂ ਲਾ ਲਿਆ, ਫਿਰ ਤੁਹਾਨੂੰ ਦੱਸਦੀ ਹਾਂ ਕਿ ਮੈਂ ਕੀ ਪਕਾ ਰਹੀ ਹਾਂ ਅੱਜ। ਮੈਂ ਹੁਣ ਝਾੜੂ ਲਾਉਣ ਲੱਗੀ ਤੇ ਫਿਰ ਤੁਹਾਨੂੰ ਦੱਸਦੀ ਹਾਂ ਕਿ ਕੀ ਬਣਾਉਣਾ ਹੈ। ਲੋ ਜੀ, ਇਹ ਮੈਂ ਪੱਠਾ ਪਾ ਦਿੱਤਾ ਗਾਈਆਂ ਨੂੰ ਤੇ ਹੁਣ ਮੈਂ ਬਣਾਉਣ ਲੱਗੀ ਸ਼ਰਬਤ। ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਮੁਹਰਮ ਦਾ ਮਹੀਨਾ ਹੈ ਤੇ ਰੋਜ਼ ਆਪਣੇ ਘਰਾਂ 'ਚ ਜਿਹੜੀ ਤੌਫੀਕ ਹੋਵੇ ਕੁਝ ਪਕਾ ਰਹੀ ਕਿ ਜਾਂ ਸ਼ਰਬਤ ਬਣਾ ਕੇ ਦਰੂਦ ਆਖਣਾ ਚਾਹੀਦਾ ਹੈ। ਤੇ ਇਸ ਵਜ੍ਹਾ ਤੋਂ ਮੈਂ ਬਣਾਉਣ ਲੱਗੀ ਹਾਂ ਸ਼ੱਕਰ ਦਾ ਸ਼ਰਬਤ, ਜਿਹਨੂੰ ਕਹਿੰਦੇ ਨੇ ਸ਼ੱਕਰ ਕੋਲਾ। ਤੇ ਮੈਂ ਉਹ ਬਣਾ ਕੇ ਤੇ ਦਰੂਦ ਆਖਾਂਗੀ ਤੇ ਫਿਰ ਤੁਹਾਨੂੰ ਦੱਸਾਂਗੀ। ਵੀਡੀਓ ਐਂਡ ਤੱਕ ਲਾਜ਼ਮੀ ਵੇਖਣਾ।
मेरा शरबत तैयार हो गया है ते ਇਹਦੇ ਵਿੱਚ ਮੈਂ ਪਾ ਦਿੱਤੀ ਹੈ ਬਰਫ਼ ਤੇ ਤੁਸੀਂ ਵੀ ਤੌਫੀਕ ਹੋਵੇ ਜਿਹੜੀ ਉਹ ਪਕਾ ਰਹੇ ਨੇ ਕਿ ਤੇ ਸੂਰਤ ਯਾਸੀਨ ਪੜ੍ਹ ਕੇ ਜਾਂ ਦਰੂਦ ਪਾਕ ਪੜ੍ਹ ਕੇ ਤੇ ਸ਼ੋਹਦਾ ਕਰਬਲਾ ਦੀ ਰੂਹ ਨੂੰ ਸਵਾਬ ਪਹੁੰਚਾ ਦਿਓ ਤੇ ਜੋ ਕੋਈ ਤੌਫੀਕ ਹੋਵੇ ਮੈਨੂੰ ਤੇ ਤੌਫੀਕ ਹੀ ਸੀ ਸ਼ਰਬਤ ਦੀ ਤੇ ਅੱਲਾ ਸਾਰਿਆਂ ਨੂੰ ਤੌਫੀਕ ਦੇਵੇ ਤੇ ਮੈਂ ਬਣਾ ਕੇ ਤੇ ਹੁਣ ਦੁਆ ਮੰਗ ਦਿਆਂਗੀ। बिस्मिल्लाहिर्रहमानिर्रहीम।